नई उड़ान। मैं संदीप शर्मा चैनल में थोड़ा बहुत बहुत स्वागत है। अज असी करांगे यूरोपी कंपनियां दा आगमन यानी कि मॉडर्न इंडिया। अज तो बाद अपना मॉडर्न इंडिया शुरू हुंदा है ते अज आपां करांगे यूरोपी कंपनियां दा आगमन भारत दे विच। यूरोपी कंपनियां भारत दे विच क्यों आईयां सी? सब तो पहला जो पुर्तगाली आए सी, सब तो पहला पुर्तगाली आए सी, उस तो बाद डच आए सी, उस तो बाद इंग्लिश आए सी, ते उस तो बाद फ्रांसीसी आए सी। सो जो ये सीरीज है तुसीं याद रखनी है। पेपर दे विच सीधा ही पूछ लिया जाता है भी सब तो पहला कौन किहड़ा यूरोपियन कंपनी आई सी, वो सी पहला पुर्तगाली, फिर डच, फिर इंग्लिश, फिर फ्रांसीसी। सो सब तो पहला पुर्तगाली आए सी। होया की सीगा, पुनर्जागरण दे समय जो यूरोप है, पुनर्जागरण कित्थे होया सी? यूरोप दे विच। ते यूरोप दे विच बहुत जो खेत्रफल सी यूरोप दा बहुत थोड़ा सी। जदों पुनर्जागरण होया उस तो बाद उन्होंने मशीनां बनाईयां, मशीनां दे लई कच्चा माल नहीं सी। सो यूरोप दे लोक इस कच्चे माल की भाल दे विच अपने भारत वाले पासे आए, पूर्वी हिस्से विच आए, देश दे पूर्वी हिस्से विच आए तां जो उन्हां नूं गर्म मसाला वगैरह मिल सके। ते इस विच सारे ही दौड़ शामिल हो गई, चाहे वह इंग्लिश सीगे, चाहे वह पुर्तगाली सीगे, चाहे वह डच सीगे, ये सारे ही इस कच्चे माल की भाल विच आए। ते सब तो पहला इन्हां दा मुख उद्देश की सी, सारियां ही कंपनियां दा मुख उद्देश की सीगा भी अपने व्यापार विच वाधा करना। सो अज आपां गल करदे हां पुर्तगालियां दी। सब तो पहला भारत विच आउण वाले पहले यूरोपियन कौन सी? पुर्तगाली। ठीक है जी, पुर्तगाली दी आपां गल करदे हां, पुर्तगाली दा कारण की सीगा? जो पुर्तगाली है उन्हां दा आउण दा सब तो वड्डा कारण ये सीगा क्योंकि पुर्तगाली ये चाहुंदे सीगे भी उन्हां नूं वध तों वध कच्चा माल मिले। ते पुर्तगाल दा जो राजा सी हैनरी प्रिंस, उसनूं नैविगेटर दे तौर पर जाणिया जांदा है। मतलब की सीगा नैविगेटर? मतलब उसनूं खोजां करन दा ते कराउण दा बहुत ज़्यादा शौक सीगा। उसने अपने जो उस समय दे शासक वर्ग दे लोक सीगे उन्हां नूं कहा भी तुसीं वध तों वध खोजां करो, वध तों वध तुसीं खोज पड़ताल करो। चंगे चंगीआं किताबां लिखी गईआं पुर्तगाल दे विच। सो पुर्तगाल दा राजा हैनरी प्रिंस ने यह कहा भी तुसीं जाके कोई अजिहा खेत्र लभो जिथों तुहानूं कच्चा माल मिल सके। तो सब तो पहला पुर्तगाली जो भारत विच आया सी ओह कौन सीगा? ओह सीगा वास्को डी गामा। ठीक है जी, वास्को डी गामा सब तो पहला कालीकट की बंदरगाह उत्ते पहुँचा सीगा 1498 दे विच। ठीक है जी, पुर्तगाली जो सीगा वास्को डी गामा वह 1498 ईस्वी दे विच सब तो पहला भारत विच पहुँचा। तो दूसरा केड़ा भी उसने लाया सी 1502 दे विच। ये नोट कर लिया जाए, पेपर विच पूछ सकदे है भी केड़ा अपना यूरोप का व्यक्ति सी जिसने भारत उत्ते दो बार मतलब यात्रा भारत की की सी? तो वह सीगा वास्को डी गामा। ठीक है, 1498 तो 1502। उस तो बाद जो वास्को डी गामा आया तो उस समय साडा एक हिंदू शासक सी कालीकट का, उसका नाम की सी जैमोरिन। जैमोरिन ने उसका बहुत स्वागत किया। ठीक है जी, जैमोरिन ने उसका बहुत स्वागत किया तो उसनू काफ़ी चीज़ा मतलब उस लई दित्तियां तोहफे दिते। सो पुर्तगाल दे विच जदों वास्को डी गामा गया तो उत्थे उन्होंने दस्या भी उत्थे बहुत ज़्यादा धन है, बहुत ज़्यादा कच्चा माल तुहानू मिल सकता है। तो एक गल होर है, पुर्तगाल दे विच जो कि रोम दे विच पैंदा सीगा, रोम दे विच जो काली मिर्च है उसनू सोने दे रूप च कहा जांदा सी क्योंकि जदों वास्को डी गामा इत्थों मिर्च लैके गया काली मिर्च तां उसने उत्थे 60% तो ज़्यादा फायदा लिया सीगा काली मिर्च का, क्योंकि जो रोम देश है ठंडे देश है उत्थे जो मास नूं बचाउण दे लई काली मिर्च की वरतों की जाती है, काफ़ी दिन तक वो मास खराब नहीं हुंदा। सो पुर्तगालियां नूं एक चंगा माल मिलन लग गया सी, कच्चा माल का राह खुल गया सी, वो सीगा साडा भारत। ठीक है जी, वास्को डी गामा खोजण दा अमरीका गया सी पर यह खोजा किवें, किस नूं खोजा इसने? भारत नूं। सो भारत नूं खोजण वाला पहला जो व्यक्ति सीगा वह वास्को डी गामा सी। जैमोरिन ने इसका स्वागत किया सीगा। जदों वो गए तो उन्होंने की किया, एक व्यापार के तौर पर सब तो पहला व्यक्ति आया सीगा साढ़े भारत दे विच, वो सीगा एलमीडा, फ्रांस का सॉरी पुर्तगाल का सब तो पहला जनरल कौन सीगा? एलमीडा। 1505 दे विच पुर्तगालियां का सब तो पहला जो वाइस जनरल सीगा वो सीगा एलमीडा। एलमीडा ने यह चाहिया भी असी व्यापार करना आए हैं, असी किसी नाल युद्ध नहीं करांगे, असी किसी के अधिकार मतलब खेत्र ते किसी अधिकार नहीं करांगे। तो उसने एक पॉलिसी अपनाई जो सिर्फ व्यापार नूं फायदा कर सकती सी, युद्धां विच ना भाग लैण दी पॉलिसी सी। वह पॉलिसी कीड़ी सी? पेपर दे विच खास करके SST मास्टरगेट दे पेपर विच पुछ सकदे है कि कीड़ा पुर्तगाली सीगा जिसने शांत
ਨੀਤੀ ਅਪਣਾਈ ਸੀ ਉਹ ਕਿਹੜਾ ਸੀ ਪੋਲਿਸੀ ਸੀ ਦਾ ਪੋਲਿਸੀ ਆਫ ਬਲੂ ਵਾਟਰ ਬਲੂ ਵਾਟਰ ਦੀ ਪੋਲਿਸੀ ਸੀ ਜੋ ਕਿ ਅਲਮੇੜਾ ਨੇ ਮਤਲਬ ਸ਼ੁਰੂ ਕੀਤੀ ਸੀ ਮਤਲਬ ਕਿ ਯੁੱਧ ਨਾ ਕਰਨੇ ਸਿਰਫ ਵਪਾਰ ਕਰਨਾ ਇੱਥੋਂ ਤੱਕ ਆਪਾਂ ਦੇਖਿਆ ਵੀ ਸਿਰਫ ਪੁਰਤਗਾਲ ਦੇ ਲੋਕ ਗਰਮ ਮਸਾਲੇ ਦੇ ਲਈ ਭਾਰਤ ਦੇ ਵਿੱਚ ਆਏ ਠੀਕ ਹੈ ਅਲਮੇੜਾ 1505 ਵਿੱਚ ਪਹਿਲਾ ਜਰਨਲ ਬਣ ਕੇ ਆਇਆ ਸੀ ਸਾਡੇ ਭਾਰਤ ਦੇ ਵਿੱਚ ਇੱਥੋਂ ਤੱਕ ਅਸੀਂ ਦੇਖਿਆ ਸੀਗਾ ਵੀ ਇਹ ਸਿਰਫ ਵਪਾਰੀ ਸੀ ਠੀਕ ਹੈ ਜੀ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਜੋ ਦੂਸਰਾ ਗਵਰਨਰ ਆਪਣਾ ਗਵਰਨਰ ਜਨਰਲ ਆਇਆ ਉਹ ਸੀ ਅਲਬੁਰਕ ਅਲਬੁਰਕ ਨੂੰ ਪੁਰਤਗਾਲ ਦਾ ਜੋ ਪੁਰਤਗਾਲੀ ਨੇ ਉਹ ਆਪਣਾ ਅਸਲੀ ਸੰਸਥਾਪਕ ਮੰਨਦੇ ਨੇ ਭਾਰਤ ਦੇ ਵਿੱਚ ਠੀਕ ਹੈ ਜੀ ਤਾਂ ਅਲਬੁਰਕ ਨੇ ਕੀ ਕੀਤਾ ਅਲਬੁਰਕ ਨੇ ਜੋ ਪੋਲਿਸੀ ਸੀ ਅਲਬੁਰਕ ਦੀਆਂ ਉਹ ਸੀ ਸਮਰਾਜਵਾਦੀ ਦੀਆਂ ਮਤਲਬ ਕਿ ਸਾਡਾ ਸਮਰਾਜਵਾਦ ਫੈਲੇ ਤਾਂ ਉਸਨੇ ਕੀ ਕੀਤਾ ਉਸਨੇ ਬੀਜਾਪੁਰ ਦੇ ਬੀਜਾਪੁਰ ਹੁਣ ਤੁਸੀਂ ਸੋਚੋਗੇ ਬੀਜਾਪੁਰ ਇਹ ਛੋਟੀ ਰਿਆਸਤ ਸੀ ਇਹ ਉਸ ਸਮੇਂ ਦੀ ਗੱਲ ਹੈ 1510 ਦੀ ਗੱਲ ਹੈ ਜਦੋਂ ਮੁਗਲ ਸਾਮਰਾਜ ਬਿਲਕੁਲ ਖਤਮ ਹੋ ਚੁੱਕਿਆ ਸੀ ਅਤੇ ਜੋ ਆਦਿਲ ਸ਼ਾਹੀ ਸੀਗੇ ਬੀਜਾਪੁਰੀ ਸੀਗੇ ਉਹਨਾਂ ਦੀ ਅਲੱਗ ਅਲੱਗ ਜੋ ਸਾਮਰਾਜ ਸੀ ਸਥਾਪਿਤ ਹੋ ਚੁੱਕੇ ਸੀਗੇ ਤਾਂ ਉਸ ਤੋਂ ਬਾਅਦ ਕੀ ਕੀਤਾ ਅਲਬੁਰਕ ਨੇ ਕੀ ਕੀਤਾ ਸੀ ਬੀਜਾਪੁਰ ਤੋਂ ਗੋਆ ਖੋਲ੍ਹਿਆ ਕਦੋਂ 1510 ਦੇ ਵਿੱਚ ਮਤਲਬ ਕੀ ਹੈ ਅਲਬੁਰਕ ਨੇ ਪੁਰਤਗਾਲੀਆਂ ਦੇ ਪੈਰ ਗੋਆ ਦੇ ਵਿੱਚ ਜਮਾ ਦਿੱਤੇ ਸੀਗੇ 1510 ਦੇ ਵਿੱਚ ਮਤਲਬ ਪੁਰਤਗਾਲੀਆਂ ਦਾ ਗੋਆ 1510 ਦੇ ਵਿੱਚ ਹੋ ਗਿਆ ਸੀਗਾ ਦੂਸਰੀ ਗੱਲ ਉਸਨੇ ਕੀ ਕੀਤੀ ਉਸਨੇ ਸਤੀ ਪ੍ਰਥਾ ਦਾ ਅੰਤ ਕਰਨ ਦੀ ਕੋਸ਼ਿਸ਼ ਕੀਤੀ ਅਲਬੁਰਕ ਨੇ ਸਤੀ ਪ੍ਰਥਾ ਦਾ ਅੰਤ ਕਰਨ ਦੀ ਕੋਸ਼ਿਸ਼ ਕੀਤੀ ਕਾਰਨ ਇਹ ਸੀਗਾ ਵੀ ਸਾਡੇ ਉਦੋਂ ਜੋ ਸਤੀ ਪ੍ਰਥਾ ਸੀਗੀ ਮਤਲਬ ਇੱਕ ਦੂਸਰਾ ਇਨਸਾਨ ਉਹ ਸਤੀ ਮਤਲਬ ਜਿਸ ਲੜਕੀ ਦਾ ਘਰ ਵਾਲਾ ਮਰ ਜਾਂਦਾ ਸੀ ਉਸ ਨਾਲ ਕੋਈ ਵਿਆਹ ਹਿੰਦੁਸਤਾਨੀ ਵਿਆਹ ਨਹੀਂ ਕਰਾਉਂਦਾ ਸੀ ਤਾਂ ਅਲਬੁਰਕ ਨੇ ਇਹ ਸੋਚਿਆ ਵੀ ਸਤੀ ਪ੍ਰਥਾ ਸ਼ੁਰੂ ਕੀਤੀ ਬੰਦ ਕੀਤੀ ਜਾਵੇ ਅਤੇ ਉਹਨਾਂ ਲੜਕੀਆਂ ਦਾ ਜਿਨ੍ਹਾਂ ਲੜਕੀਆਂ ਦਾ ਘਰ ਵਾਲਾ ਮਰ ਚੁੱਕਿਆ ਸੀ ਉਹਨਾਂ ਨਾਲ ਪੁਰਤਗਾਲੀ ਵਿਆਹ ਕਰਨ ਸੋ ਸਭ ਤੋਂ ਪਹਿਲਾਂ ਅਲਬੁਰਕ ਹੀ ਸੀਗਾ ਜਿਸ ਨੇ ਵਿਆਹ ਸੰਬੰਧ ਸਥਾਪਿਤ ਕੀਤੇ ਭਾਰਤੀਆਂ ਨਾਲ ਤਾਂ ਜੋ ਇੱਕ ਬਸਤੀ ਬਣ ਸਕੇ ਅਤੇ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਇਹ ਬਸਤੀ ਉਸ ਜੋ ਗੋਆ 1961 ਦੇ ਵਿੱਚ ਅਸੀਂ ਪ੍ਰਾਪਤ ਕੀਤਾ ਠੀਕ ਹੈ 1961 ਦੇਖੋ 1947 ਵੀ ਸਾਡਾ ਦੇਸ਼ ਆਜ਼ਾਦ ਹੋਇਆ ਸੀ ਪਰ ਸਾਨੂੰ ਗੋਆ ਪੁਰਤਗਾਲੀਆਂ ਤੋਂ 1961 ਵਿੱਚ ਮਿਲਿਆ ਸੀ ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿਉਂਕਿ ਗੋਆ ਦੇ ਵਿੱਚ ਸਭ ਤੋਂ ਵੱਧ ਪੁਰਤਗਾਲੀ ਹੀ ਸੀ ਠੀਕ ਹੈ ਜੀ ਸੋ ਇਸੇ ਕਰਕੇ ਪੁਰਤਗਾਲੀਆਂ ਦਾ ਇੱਕ ਗੜ੍ਹ ਬਣ ਗਿਆ ਸੀ ਗੋਆ ਠੀਕ ਹੈ ਉਸ ਤੋਂ ਬਾਅਦ ਜੋ ਤੀਸਰਾ ਗਵਰਨਰ ਆਇਆ ਇਹਨਾਂ ਦਾ ਸੀਗਾ ਨੂਨੋ ਦੀ ਕੁਨਾ ਨੂਨੋ ਦੀ ਕੁਨਾ ਇਹਨਾਂ ਇਸ ਦਾ ਨਾਮ ਅਲੱਗ ਅਲੱਗ ਤੁਹਾਨੂੰ ਮਿਲ ਸਕਦਾ ਹੈਗਾ ਬੁੱਕ ਦੇ ਵਿੱਚ ਇਸਨੇ ਕੀ ਕੀਤਾ ਗੋਆ ਨੂੰ ਆਪਣੀ ਰਾਜਧਾਨੀ ਬਣਾਇਆ ਇਹ ਵੀ ਇੱਕ ਸਾਮਰਾਜਵਾਦੀ ਸੀਗਾ ਪਰ ਇਸਨੇ ਗੋਆ ਨੂੰ ਇੱਕ ਆਪਣਾ ਰਾਜਧਾਨੀ ਬਣਾਇਆ ਜੋ ਰਾਜਧਾਨੀ ਅਖੀਰ ਤੱਕ ਪੁਰਤਗਾਲੀਆਂ ਦੀ ਰਹੀ ਅਤੇ ਗੋਆ ਨੂੰ ਆਪਣੀ ਰਾਜਧਾਨੀ ਬਣਾਉਣ ਵਾਲਾ ਕਿਹੜਾ ਗਵਰਨਰ ਜਨਰਲ ਸੀਗਾ ਨੀਨੋ ਦੀ ਕੁਨਾ ਠੀਕ ਹੈ ਜੀ ਉਸ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਇਸਨੇ ਵਿਸਥਾਰ ਕਰਨਾ ਸ਼ੁਰੂ ਕੀਤਾ ਇਸਨੇ ਦਮਨ ਦਿਓ ਨੂੰ ਜਿੱਤ ਲਿਆ ਉਸ 'ਤੇ ਆਪਣਾ ਅਧਿਕਾਰ ਕਰ ਲਿਆ ਮਤਲਬ ਕੀ ਸੀਗਾ ਜੋ ਪੁਰਤਗਾਲੀ ਸੀ ਵਪਾਰ ਕਰਕੇ ਆਏ ਸੀਗੇ ਪਰ ਹੌਲੀ ਹੌਲੀ ਕੀ ਹੈ ਆਪਣੀਆਂ ਬਸਤੀਆਂ ਅੱਗੇ ਵਧਾਉਣ ਲੱਗ ਗਏ ਆਪਣੀ ਆਬਾਦੀ ਵਧਾਉਣ ਲੱਗ ਗਏ ਕਿਉਂਕਿ ਇਹਨਾਂ ਨੇ ਉਹਨਾਂ ਲੜਕੀਆਂ ਨਾਲ ਮੈਰਿਜ ਕਰਨੀ ਸ਼ੁਰੂ ਕਰ ਦਿੱਤੀ ਜਿਨ੍ਹਾਂ ਦੇ ਪਤੀ ਕਿਸੇ ਵੀ ਕਾਰਨ ਕਰਕੇ ਮਰ ਗਏ ਸੀ ਤਾਂ ਇਸ ਕਰਕੇ ਦੂਸਰੀ ਗੱਲ ਹੋਰ ਹੈ ਇਹਨਾਂ ਨੇ ਦਮਨ ਦਿਓ ਨੂੰ ਜਿੱਤਿਆ ਅਤੇ ਕੋਚਿਨ ਨੂੰ ਠੀਕ ਹੈ ਆਪਣੀ ਰਾਜਧਾਨੀ ਬਣਾਇਆ ਅਤੇ ਕੋਚਿਨ ਦੇ ਵਿੱਚ ਹੀ ਸਭ ਤੋਂ ਪਹਿਲਾਂ ਫੈਕਟਰੀ ਸਥਾਪਿਤ ਕੀਤੀ ਸੀ ਕੁਸਚਨ ਇਹ ਨੋਟ ਕਰ ਲਿਆ ਜਾਵੇ ਵੀ ਪੁਰਤਗਾਲੀਆਂ ਦੀ ਪਹਿਲੀ ਫੈਕਟਰੀ ਕਿਹੜੀ ਜਗ੍ਹਾ ਸੀ ਤਾਂ ਉਹ ਸੀਗੀ ਕੋਚਿਨ ਅਤੇ ਰਾਜਧਾਨੀ ਵੀ ਪੁਰਤਗਾਲੀਆਂ ਦੀ ਕਿਹੜੀ ਸੀ ਉਹ ਸੀ ਕੋਚਿਨ ਠੀਕ ਹੈ ਜੀ ਸੋ ਇਹ ਜੋ ਪੁਰਤਗਾਲੀ ਸੀਗੇ ਆਏ ਸਿਰਫ ਵਪਾਰ ਕਰਨ ਵਾਸਤੇ ਸੀ ਪਰ ਹੌਲੀ ਹੌਲੀ ਇਹਨਾਂ ਸਮਰਾਜ ਇੰਨਾ ਫੈਲ ਗਿਆ ਵੀ ਭਾਰਤ ਨੂੰ ਜੰਗ ਕਰਕੇ ਸੰਨ 1961 ਦੇ ਵਿੱਚ ਇਹਨਾਂ ਤੋਂ ਗੋਆ ਖੋਣਾ ਪਿਆ ਠੀਕ ਹੈ ਜੀ ਇਹ ਜੋ ਤੁਹਾਨੂੰ ਇਸ ਇਹਨਾਂ ਨਾਲ ਸੰਬੰਧਿਤ ਤੁਹਾਨੂੰ ਜੋ ਅਭਿਲੇਖ ਹੈ ਜਾਂ ਇਹਨਾਂ ਨਾਲ ਸੰਬੰਧਿਤ ਤੁਹਾਨੂੰ ਜੋ ਬੁੱਕਸ ਨੇ ਉਹ ਤੁਹਾਨੂੰ ਗੋਆ ਦੇ ਵਿੱਚ ਮਿਲ ਜਾਣਗੀਆਂ ਜਾਂ ਪੁਰਤਗਾਲ ਦੀ ਰਾਜਧਾਨੀ ਲਿਸਬਨ ਦੇ ਵਿੱਚ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ ਇਸ ਤਰ੍ਹਾਂ ਸਾਰੇ ਜਿਹੜੇ ਹਿੰਦੁਸਤਾਨ ਦੇ ਵਿੱਚ ਇਹ ਵਪਾਰ ਵਧਿਆ ਇਹਨਾਂ ਦਾ ਪੁਰਤਗਾਲੀਆਂ ਦਾ ਅਤੇ ਪੁਰਤਗਾਲੀ 1961 ਵਿੱਚ ਗਏ ਸਭ ਤੋਂ ਅਖੀਰ ਵਿੱਚ ਜਾਣ ਵਾਲੇ ਵੀ ਕੌਣ ਸੀ ਪੁਰਤਗਾਲੀ ਅਤੇ ਸਭ ਤੋਂ ਪਹਿਲਾਂ ਜਾਣ ਆਉਣ ਵਾਲੇ ਯੂਰਪੀਅਨ ਕੌਣ ਸੀਗੇ ਪੁਰਤਗਾਲੀ ਠੀਕ ਹੈ ਜੀ ਸੋ ਇਹ ਆਪਾਂ ਪੁਰਤਗਾਲੀਆਂ ਦੀ ਗੱਲ ਕੀਤੀ ਅੱਗੇ ਆਪਾਂ ਡੱਚ ਇੰਗਲਿਸ਼ ਅਤੇ ਫਰਾਂਸੀਸੀ ਦੀ ਗੱਲ ਕਰਾਂਗੇ ਤੁਸੀਂ ਜਦੋਂ ਯੂਰਪੀਅਨਾਂ ਬਾਰੇ ਪੜ੍ਹੋਗੇ ਨਾ ਤੁਸੀਂ ਇਹ ਦਿਮਾਗ ਵਿੱਚ ਰੱਖਿਓ ਵੀ ਸਭ ਤੋਂ ਪਹਿਲਾਂ ਇਹਨਾਂ ਦਾ ਆਉਣਾ ਜੋ ਸੀਗਾ ਸਿਰਫ ਵਪਾਰ ਕਰਨਾ ਹੀ ਮਕਸਦ ਸੀਗਾ ਪਰ ਜਦੋਂ ਇਹਨਾਂ ਨੇ ਆਪਣੀ ਸੰਸਕ੍ਰਿਤੀ ਨੂੰ ਫੈਲਾਉਣ ਦੀ ਸ਼ੁਰੂਆਤ ਕੀਤੀ ਜਿਵੇਂ ਪਹਿਲੇ
ਪੁਰਤਗਾਲ ਪਹਿਲੇ ਯੂਰਪੀਅਨ ਕੌਣ ਸੀ ਜਿਨ੍ਹਾਂ ਨੇ ਸਾਡਾ ਧਰਮ ਪਰਿਵਰਤਨ ਕੀਤਾ, ਯਾਨੀ ਕਿ ਈਸਾਈ ਬਣਾਇਆ ਸਾਨੂੰ, ਉਹ ਪੁਰਤਗਾਲੀ ਸੀ। ਕਿਉਂਕਿ ਸੈਂਟ ਜੇਵੀਅਰ ਜਿਨ੍ਹਾਂ ਦੇ ਨਾਮ 'ਤੇ ਤੁਹਾਨੂੰ ਪਤਾ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਸਕੂਲ ਨੇ, ਉਹ ਵੀ ਪੁਰਤਗਾਲੀਆਂ ਦੇ ਸਮੇਂ ਹੀ ਆਇਆ ਸੀ, ਸੈਂਟ ਜੇਵੀਅਰ। ਠੀਕ ਹੈ ਜੀ, ਸੰਤ ਜੇਵੀਅਰ, ਕਿਉਂਕਿ ਉਹ ਚਾਹੁੰਦੇ ਸੀ ਵੀ ਸਾਰੇ ਜੋ ਗੋਆ ਹੈਗਾ ਜਾਂ ਸਾਰਾ ਭਾਰਤ ਹੈ, ਦੱਖਣੀ ਭਾਗ ਹੈ ਭਾਰਤ ਦਾ, ਉਸ ਨੂੰ ਸਾਰਾ ਈਸਾਈ ਬਣਾ ਦਿੱਤਾ ਜਾਵੇ ਤਾਂ ਜੋ ਸਾਡੀ ਗਿਣਤੀ ਵੱਧ ਜਾਵੇ ਅਤੇ ਸਾਡੀ ਸਮਰੱਥਾ ਵੱਧ ਜਾਵੇ ਅਤੇ ਅਸੀਂ ਭਾਰਤੀਆਂ ਨੂੰ ਪਛਾੜ ਸਕੀਏ। ਸੋ ਇਹ ਸੀਗਾ ਤੁਹਾਡਾ ਪਹਿਲਾ ਭਾਗ ਮਾਡਰਨ ਇੰਡੀਆ ਦਾ, ਪੁਰਤਗਾਲੀਆਂ ਦਾ। ਇਸੇ ਤਰ੍ਹਾਂ ਡੱਚ ਆਉਣਗੇ, ਇਸੇ ਤਰ੍ਹਾਂ ਇੰਗਲਿਸ਼ ਆਉਣਗੇ, ਇਸੇ ਤਰ੍ਹਾਂ ਫਰਾਂਸੀਸੀ ਆਉਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਪਲੀਜ਼ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ।